ਸਾਡੀ ਅੱਜ ਤਰੀਕ ਹੈ ਜੀ ਸੈਸ਼ਨ ਜੱਜ ਦੇ ਅਤੇ ਸਾਨੂੰ ਬੁਲਾਇਆ ਗਿਆ ਕਿ 14 ਤਰੀਕ ਨੂੰ ਤੁਹਾਡਾ ਫੈਸਲਾ ਕਰਾਂਗੇ ਕਿ ਤੁਸੀਂ ਅੱਗੇ ਜੰਮੂ ਕਸ਼ਮੀਰ ਜਾ ਸਕਦੇ ਹੋ ਕਿ ਨਹੀਂ ਜਾ ਸਕਦੇ ਅਤੇ ਸਾਨੂੰ ਹਕੂਮਤ ਨੇ ਇਸ ਕਮਰੇ ਦੇ ਵਿੱਚ ਡਿਟੇਨ ਕੀਤਾ ਹੋਇਆ ਹੈ ਕਿ ਤੁਸੀਂ ਅਦਾਲਤ ਦੇ ਵਿੱਚ ਵੀ ਨਹੀਂ ਜਾ ਸਕਦੇ ਸੋ ਅਸੀਂ ਇੱਥੇ ਅਮਨ ਪਸੰਦ ਤਰੀਕੇ ਦੇ ਨਾਲ ਤੁਹਾਨੂੰ ਖੇਚਲ ਦਿੱਤੀ ਹੈ ਕਿ ਤੁਸੀਂ ਸਾਡੇ ਕੋਲ ਆ ਜਾਓ ਅਤੇ ਸਾਡਾ ਬਿਆਨ ਲੈ ਲਓ ਹੁਣ ਕਸ਼ਮੀਰ ਦੀ ਜਿਹੜੀ ਸਥਿਤੀ ਹੈ ਐਜ਼ ਪਰ ਦਾ ਕੋਨਸਟੀਟਿਊਸ਼ਨ ਇਟ ਇਜ਼ ਅ ਪਾਰਟ ਆਫ ਇੰਡੀਆ ਕੰਨਿਆਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਇੱਕ ਹੈ ਜੇ ਇੱਕ ਹੈ ਇੱਕ ਮੈਂਬਰ ਆਫ ਪਾਰਲੀਮੈਂਟ ਜਿਹੜਾ ਦੇਖਣਾ ਚਾਹੁੰਦਾ ਹੈ ਕਸ਼ਮੀਰ ਦੇ ਕੀ ਹਾਲਾਤ ਹੈਗੇ ਹੈ ਕਿਉਂ ਕਰਕੇ ਇੱਥੇ ਜਮਹੂਰੀਅਤ ਨੂੰ ਭੰਗ ਕੀਤਾ ਗਿਆ ਇੱਥੋਂ ਦੀ ਅਸੈਂਬਲੀ ਨੂੰ ਭੰਗ ਕੀਤਾ ਗਿਆ ਇੱਥੋਂ ਦੀ ਜਿਹੜੀ ਖੁਦਮੁਖਤਿਆਰੀ ਹੈ 370 ਅਤੇ 35A ਦੇ ਤਹਿਤ ਉਸ ਨੂੰ ਵੀ ਭੰਗ ਕਰ ਦਿੱਤਾ ਸਟੇਟ ਦਾ ਜਿਹੜਾ ਸਟਰਕਚਰ ਹੈ ਉਹ ਭੰਗ ਕਰਕੇ ਇਸ ਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ ਗਿਆ ਜਿਹੜਾ ਬਿਲਕੁਲ ਇੱਥੋਂ ਉਲਟ ਹੈ ਸੰਵਿਧਾਨ ਦੇ ਅਤੇ ਕਾਨੂੰਨ ਦੇ ਅਤੇ ਐਫਸਪਾ ਕਾਨੂੰਨ ਲਾਇਆ ਗਿਆ ਜਿੱਥੇ ਮਿਲਟਰੀ ਕਿਸੇ ਨੂੰ ਵੀ ਮਾਰ ਸਕਦੀ ਹੈ ਕਿਸੇ ਨੂੰ ਵੀ ਦੇ ਉੱਤੇ ਜਬਰ ਜਨਾਹ ਕਰ ਸਕਦੀ ਹੈ ਕਿਸੇ ਦੇ ਉੱਤੇ ਟੋਰਚਰ ਕਰ ਸਕਦੀ ਹੈ ਕਿਸੇ ਨੂੰ ਛੁਪਾ ਸਕਦੀ ਹੈ ਅਤੇ ਉਹਦੀ FIR ਨਹੀਂ ਬਣਦੀ ਇਹ ਜਿਹੜਾ ਐਫਸਪਾ ਕਾਨੂੰਨ ਹੈ ਇਹ ਆਰਟੀਕਲ 21 ਸੰਵਿਧਾਨ ਦੇ ਖਿਲਾਫ ਹੈ ਕਿਉਂ ਕਰਕੇ ਸੰਵਿਧਾਨ ਕਹਿੰਦਾ ਨੋ ਪਰਸਨ ਕੈਨ ਬੀ ਡਿਪਰਾਈਵਡ ਆਫ ਹਿਜ਼ ਲਾਈਫ ਐਂਡ ਲਿਬਰਟੀ ਵਿਦਆਊਟ ਦ ਪ੍ਰੋਸੀਜਰ ਲੇਡ ਡਾਊਨ ਬਾਏ ਲੋ ਹੁਣ ਪ੍ਰੋਸੀਜਰ ਲੋ ਦਾ ਕੀ ਹੈ ਕਿ ਪਹਿਲਾਂ FIR ਲਿਖੀ ਜਾਊਗੀ ਫਿਰ ਉਹਦੀ ਤਫਤੀਸ਼ ਹੋਊਗੀ ਫਿਰ ਇਹ ਉਹ ਚਲਾਨ ਮੈਜਿਸਟਰੇਟ ਕੋਲ ਜਾਊਗਾ ਅਤੇ ਜੇ ਕਿਸੇ ਨੂੰ ਗਿਲਾ ਹੋਵੇ ਉਹ ਉੱਤੇ ਹਾਈਕੋਰਟ ਦੇ ਵਿੱਚ ਜਾ ਸਕਦਾ ਅਤੇ ਸੁਪਰੀਮ ਕੋਰਟ 'ਚ ਜਾ ਸਕਦਾ ਪਰ ਕਿਸੇ ਦੀ ਜਾਨ ਅਤੇ ਉਹਦੀ ਲਿਬਰਟੀ ਨਹੀਂ ਲਈ ਜਾ ਸਕਦੀ ਮੇਰੀ ਅੱਜ ਜਾਨ ਤਾਂ ਨਹੀਂ ਲਈ ਪਰ ਜਿਹੜੀ ਮੇਰੀ ਲਿਬਰਟੀ ਹੈ ਆਰਟੀਕਲ 21 ਦੇ ਤਹਿਤ ਆਰਟੀਕਲ 14 ਦੇ ਤਹਿਤ ਕਿਉਂ ਕਰਕੇ 14 ਆਰਟੀਕਲ ਕਹਿੰਦੀ ਅਸੀਂ ਸਾਰੇ ਬਰਾਬਰ ਹੈ ਤੁਸੀਂ ਕਸ਼ਮੀਰ ਦੇ ਰਹਿਣ ਵਾਲੇ ਹੋ ਤੁਸੀਂ ਇੱਥੇ ਰਹਿ ਸਕਦੇ ਹੋ ਜਾ ਸਕਦੇ ਹੋ ਪਰ ਆਰਟੀਕਲ 14 ਕਹਿੰਦੀ ਹੈ ਮੈਂ ਤੁਹਾਡੇ ਬਰਾਬਰ ਦਾ ਹੈ ਕਿਉਂ ਕਰਕੇ ਮੈਂ ਸਿਟੀਜ਼ਨ ਹੈ ਇੱਥੋਂ ਦਾ ਅਤੇ ਮੈਨੂੰ ਪੂਰਾ ਹੱਕ ਹੈ ਅੱਗੇ ਜਾਣ ਦਾ 19 ਆਰਟੀਕਲ ਹੈ ਕਿ ਫਰੀਡਮ ਆਫ ਪ੍ਰੈਸ ਹੈ ਇੱਥੇ ਫਰੀਡਮ ਆਫ ਪ੍ਰੈਸ ਖਤਮ ਕੀਤੀ ਗਈ ਹੈ ਹਕੂਮਤ ਨੇ ਸਾਰੇ ਰਿਪੋਰਟਰਸ ਨੂੰ ਮੀਡੀਆ ਨੂੰ ਇਹੋ ਜਿਹੀ ਦਹਿਸ਼ਤ ਦੇ ਥੱਲੇ ਰੱਖਿਆ ਗਿਆ ਕਿ ਉਹ ਰਿਪੋਰਟਿੰਗ ਨਹੀਂ ਕਰ ਰਹੇ ਹੁਣ ਜਿਹੜੀ ਫੌਜ ਮਾਰਦੀ ਹੈ ਕਸ਼ਮੀਰੀਆਂ ਨੂੰ ਉਹ ਲਿਖਿਆ ਜਾਂਦਾ ਹੈ ਕਿ ਇਹ ਇੰਨੇ ਟੈਰਰਿਸਟ ਮਾਰ ਦਿੱਤੇ ਗਏ ਹੈ ਪਰ ਪ੍ਰੈਸ ਕਦੇ ਵੀ ਨਹੀਂ ਦੱਸਦੀ ਕਿ ਇਹ ਕਿਵੇਂ ਮਾਰੇ ਗਏ ਹੈ ਇਹ ਮੈਦਾਨ ਦੇ ਵਿੱਚ ਮਾਰੇ ਗਏ ਹੈ ਮੁਕਾਬਲੇ ਦੇ ਵਿੱਚ ਮਾਰੇ ਗਏ ਹੈ ਜਾਂ ਫੜ ਕੇ ਮਾਰੇ ਗਏ ਹੈ ਐਕਸਟਰਾ ਕੋਨਸਟੀਟਿਊਸ਼ਨਲ ਮੈਨਰ ਦੇ ਵਿੱਚ ਐਕਸਟਰਾ ਜੁਡੀਸ਼ਲ ਮਰਡਰਸ ਕੀਤੇ ਗਏ ਹੈ ਕਿ ਨਹੀਂ ਹੁਣ ਮੇਰੇ ਲਈ ਫਰੀਡਮ ਡੱਕਾ ਦੀ ਹੈ ਜੇ ਮੈਂ ਹੁਣ ਆਪਣੇ ਸੈਸ਼ਨ ਕੋਰਟ ਨੇ ਮੈਨੂੰ ਅੱਜ ਬੁਲਾਇਆ ਅਤੇ ਅੱਜ ਮੈਂ ਜਿਵੇਂ ਮੁਰਗੀ ਖਾਨੇ ਦੇ ਵਿੱਚ ਬਿੱਲੀ ਤੋਂ ਡਰਦੇ ਤੁਸੀਂ ਆਪਣੀਆਂ ਮੁਰਗੀਆਂ ਵਾੜ ਦਿੰਦੇ ਹੋ ਉਸ ਤਰ੍ਹਾਂ ਮੈਨੂੰ ਇਸ ਕਮਰੇ ਦੇ ਵਿੱਚ ਡੱਕਿਆ ਹੋਇਆ ਠੀਕ ਹੈ ਇਹ ਸਾਰੀਆਂ ਚੀਜ਼ਾਂ ਜਿਹੜੀ ਤਫਤੀਸ਼ ਕਰਨੀ ਪੈਣੀ ਹੈ ਸਾਨੂੰ ਕਿਉਂ ਕਰਕੇ ਇੱਥੇ ਸਾਰੇ ਡਰੇ ਹੋਏ ਆ ਪੰਡਿਤ ਵੀ ਡਰੇ ਹੋਏ ਹੈ ਕਸ਼ਮੀਰੀ ਮੁਸਲਮਾਨ ਵੀ ਡਰੇ ਹੋਏ ਹੈ ਸਿੱਖ ਵੀ ਡਰੇ ਹੋਏ ਹੈ ਡੋਗਰੇ ਜਿਨ੍ਹਾਂ ਦਾ ਰਾਜ ਸੀਗਾ ਉਹ ਵੀ ਡਰੇ ਹੋਏ ਹੈ ਕਿ ਸਾਥੋਂ ਅਮਨ ਇੱਥੇ ਰੱਖਿਆ ਨਹੀਂ ਜਾ ਸਕਦਾ ਅਤੇ ਇੱਥੇ ਬਗਾਵਤ ਹੋਈ ਹੋਈ ਹੈ ਜਿੰਨਾ ਚਿਰ ਇੱਕ ਇੰਡੀਪੈਂਡੈਂਟ
एम पी नहीं जाऊगा उन्ना चिर किवें पता लगेगा हुणे यूनाइटेड स्टेट्स दे डिप्लोमैट्स गए है कश्मीर दे विच साउथ कोरिया दे गए है उन्हां नूं तां इजाजत दित्ती गई है पर एक मैंबर ऑफ पार्लीमेंट नूं इह इजाजत नहीं हैगी। हुण अमेरिकनस ते साउथ कोरियन डिप्लोमैट्स ने वड्डे वड्डे होटेल्स च रहना है उन्होंने किसी नाल गल नहीं करनी। मैं पिंडां दे विच जाणा है लोगों के जाना है मस्जिदों को जाना है मंदिरों जाना है गुरुद्वारों जाना है। हुण जिहड़े मिरवैज साहब है उन्होंने जुम्मे की नमाज भी नहीं पढ़न देंदे। मेरा मतलब कहने का कि जे सब तो वड्डा मुल्ला इत्थों दा कश्मीर दा जुम्मे की नमाज नहीं पढ़ सकता तो फिर मेरा मतलब है इत्थे किवें सारा कुछ ठीक है अमन दी बांसुरी किवें वज रही है जे सारे ही दुखी हैगे है तो जे सारे दुखी है एक इंडिपेंडेंट मैंबर ऑफ पार्लीमेंट आ रहा है तो उन्होंने इतने डकया होया ये नहीं कि मैनू कोई टॉर्चर किया है जा कुछ आ देखो आ कमरे च मैं रात में सुता है इस होटल दे विच मैं इहदा पेमेंट करके जाऊँगा सारे असी आए हुए हैं सानू कोई एहोजी चीज़ तो नहीं की पर साडे उत्ते इह घेरा पाया होया बाहर बस्तरगढ़ बंद गड्डियां हैगियां आर्मड वहीकल्स हैगियां जिदे नाल असी साडे कोले कोई असला नहीं है वी आर अनआर्मड पीपल ते साडे उत्ते एहो जिहा ड्राबा चाढ़ना दुनिया नूं दिखाउणा कि एक मैंबर ऑफ पार्लीमेंट कश्मीर दे विच जाणा चाहुंदा है ते उहनूं जाण ही नहीं दिंदे। 1947 तों पहलां मेरी प्रॉपर्टी इत्थे कश्मीर दे विच कश्मीर दे गुलमर्ग दे विच है मैं उहदा वी नहीं पता लैण जा सकदा कि क्यों करके इत्थे इन्ना रौला पिया होया। मैं भी जे इह अपनी जमीन दे तुहानूं कागज़ दिखा दां जिहड़े मैनूं नहीं मिल रहे फिर तां नहीं तुसीं मैनूं रोक सकदे।